So good morning students. ਅੱਜ ਅਸੀਂ +2 ਕਲਾਸ ਨੂੰ ਰਿਪਰੋਡਕਸ਼ਨ ਇਨ ਆਰਗੇਨਿਜ਼ਮਸ ਦਾ ਫਸਟ ਚੈਪਟਰ ਸਟਾਰਟ ਕਰਨਾ ਹੈ ਆਪਾਂ ਨੇ। ਸੋ ਮੈਂ ਤੁਹਾਨੂੰ ਇੱਕ ਵੀਡੀਓ ਵੀ ਸੈਂਡ ਕੀਤੀ ਸੀ ਜਿਹਦੇ ਵਿੱਚ ਆਈ ਥਿੰਕ ਤੁਸੀਂ ਦੇਖੀ ਹੋਣੀ ਸਾਰਿਆਂ ਨੇ, ਕੁਝ ਗੱਲਾਂ ਸਮਝ ਲੱਗੀਆਂ ਹੋਣੀਆਂ, ਠੀਕ ਹੈ। ਤੇ ਕੁਝ ਕੀ ਸਾਰੀਆਂ ਗੱਲਾਂ ਸਮਝ ਲੱਗੀਆਂ ਹੋਣੀਆਂ ਔਰ ਪਲੀਜ਼ ਉਸ ਤੋਂ ਨੋਟਸ ਜ਼ਰੂਰ ਬਣਾਇਓ, ਆਪਣੀ ਬੁੱਕ ਨੂੰ ਜ਼ਰੂਰ ਫੋਲੋ ਕਰੋ। ਐਲੀਮੈਂਟਰੀ ਦੀ ਬੁੱਕ ਅਸੀਂ ਫੋਲੋ ਕਰਨੀ ਹੈ, ਰੋਮਨ ਐਲੀਮੈਂਟਰੀ ਦੀ +2 ਵਾਸਤੇ, ਠੀਕ ਹੈ। ਸੋ ਰਿਪਰੋਡਕਸ਼ਨ ਇਨ ਆਰਗੇਨਿਜ਼ਮਸ ਦੇ ਵਿੱਚ ਅਸੀਂ ਜੋ ਸਟਾਰਟਿੰਗ ਆ ਸਾਡੀ ਫਸਟ ਚੈਪਟਰ ਹੈ ਇਹ। ਸੋ ਇਹ 'ਚ ਬਹੁਤ ਸਾਰੀਆਂ ਬੇਸਿਕ ਗੱਲਾਂ ਦੱਸੀਆਂ ਹੋਈਆਂ ਵਿਦ ਐਗਜ਼ਾਮਪਲਸ, ਜੋ ਕਿ ਤੁਸੀਂ 10th ਵਿੱਚ ਵੀ ਪੜ੍ਹੀਆਂ ਆ, +1 ਵਿੱਚ ਵੀ ਪੜ੍ਹੀਆਂ ਆਪਾਂ ਨੇ, ਠੀਕ ਹੈ। ਸੋ ਫਸਟ ਇਜ਼ ਅਵਰ ਇਨ ਦਿਸ ਬਰਥ, ਜਨਮ ਜਿਹਨੂੰ ਤੁਸੀਂ ਬੋਲਦੇ ਹੋ। ਜਨਮ ਤੋਂ ਲੈ ਕੇ ਮੌਤ ਤੱਕ, ਮੀਨਸ ਬਰਥ ਟੂ ਡੈਥ ਤੱਕ ਇੱਕ ਜਿਹੜਾ ਲਾਈਫ ਸਪੈਨ ਹੁੰਦਾ ਨਾ, ਇੱਕ ਲਾਈਫ ਸਪੈਨ ਚਾਹੇ ਪੂਰੇ ਰਸਤੇ ਨੂੰ ਜੋ ਵੀ ਇਹਦੇ ਵਿੱਚ ਸਟੇਜਿਸ ਆਉਂਦੀਆਂ, ਇਸ ਨੂੰ ਅਸੀਂ ਕੀ ਬੋਲਦੇ ਹਾਂ, ਲਾਈਫ ਸਪੈਨ ਬੋਲਦੇ ਹਾਂ। ਸੋ ਇਹ ਜਿਹੜੇ ਇਹਦੇ ਵਿੱਚ ਅਲੱਗ-ਅਲੱਗ ਸਟੇਜ, ਪਹਿਲਾਂ ਬਰਥ ਹੁੰਦਾ, ਉਹਦੇ ਵਿੱਚ ਜੁਵਨਾਈਲ ਫੇਜ਼ ਹੁੰਦਾ, ਇਹਦੇ ਵਿੱਚ ਨਾਨ ਰਿਪਰੋਡਕਟਿਵ ਗਰੋਥ ਫੇਜ਼ ਹੁੰਦੀ ਹੈ, ਫਿਰ ਉਹਦੇ ਵਿੱਚ ਰਿਪਰੋਡਕਟਿਵ ਫੇਜ਼ ਆਉਂਦਾ ਹੈ, ਫਿਰ ਉਹਦੇ ਵਿੱਚ ਏਜਿੰਗ ਔਰ ਸੈਨੈਸੈਂਸ ਫਾਰ ਪਲਾਂਟਸ ਵਾਸਤੇ ਹੁੰਦਾ। ਏਜਿੰਗ ਹੁੰਦਾ ਕਿ ਜਿਹੜੇ ਪਲਾਂਟਸ ਮੈਚਿਓਰ ਹੋ ਜਾਂਦੇ ਆ ਅਤੇ ਉਹਨਾਂ ਦੇ ਪੱਤੇ ਮੈਚਿਓਰ ਹੋ ਜਾਂਦੇ ਆ, ਫਿਰ ਝੜ ਜਾਂਦੇ ਆ, ਠੀਕ ਹੈ। ਔਰ ਲਾਸਟ ਵਿੱਚ ਕੀ ਹੋ ਜਾਂਦਾ, ਉਹ ਡੈਥ ਹੋ ਜਾਂਦੀ ਹੈ। ਸੋ ਇਹ ਕੁਝ ਸਟੇਜਿਸ ਆ ਰਿਪਰੋਡਕਸ਼ਨਸ ਦੇ ਵਿੱਚ, ਬਰਥ ਟੂ ਡੈਥ ਦੇ ਵਿੱਚ ਜਿਹੜੀਆਂ ਇਨਕਲੂਡ ਹੁੰਦੀਆਂ। ਹੁਣ ਜੇ ਅਸੀਂ ਬੇਸਿਕ ਗੱਲ ਕਰੀਏ, ਇਹਦੇ ਵਿੱਚ ਸਭ ਤੋਂ ਸ਼ਾਰਟੈਸਟ ਲਾਈਫ ਸਪੈਨ ਕਿਹਦਾ ਹੁੰਦਾ ਆ, 1 ਡੇ ਦਾ ਮੰਨਿਆ ਜਾਂਦਾ ਹੈ। ਕਿੰਨੇ ਆਵਰ ਆ, ਜਿਹਨੂੰ ਆਪਾਂ 24 ਆਵਰਸ ਵੀ ਕਹਿੰਦੇ ਹਾਂ। ਉਹਦੇ ਵਿੱਚ ਐਗਜ਼ਾਮਪਲ ਹੁੰਦੀ ਹੈ ਮੀ ਫਲਾਈ, ਇੱਕ ਇਨਸੈਕਟ ਹੁੰਦਾ ਹੈ, ਮੀ ਫਲਾਈ ਕਹਿੰਦੇ ਉਹਨੂੰ, MAYFLY, ਠੀਕ ਹੈ। ਸੋ 1 ਡੇ ਇਨਸੈਕਟ ਇਹਨੂੰ ਅਸੀਂ ਬੋਲਦੇ ਹਾਂ, ਜਿਹਦੇ ਵਿੱਚ ਉਹ ਐਗ ਤੋਂ ਪਿਊਪਾ ਬਣਦਾ ਹੈ, ਪਿਊਪਾ ਤੋਂ ਅਡਲਟ ਬਣਦਾ ਹੈ, ਠੀਕ ਹੈ। 5 to 7 ਮਿੰਟ ਉਹਦੀ ਹੁੰਦੀ ਹੈ ਏਜ ਆਫਟਰ ਇਟ ਡਾਈ। ਸੋ ਲੌਂਗੈਸਟ ਜਿਹੜਾ ਲਾਈਫ ਸਪੈਨ ਹੁੰਦਾ ਉਹ ਟੋਰਟਵਾਈਸ ਦਾ ਹੁੰਦਾ ਹੈ, ਠੀਕ ਹੈ। ਅਸੀਂ ਸ਼ੁਰੂ ਤੋਂ ਹੀ ਛੋਟੀਆਂ ਕਲਾਸਿਸ ਤੋਂ ਪੜ੍ਹਦੇ ਆ ਰਹੇ ਹਾਂ, ਜਿਹਦੇ ਵਿੱਚ ਅਸੀਂ 300 to 400। ਸੋ ਲੌਂਗੈਸਟ ਜਿਹੜਾ ਲਾਈਫ ਸਪੈਨ ਹੁੰਦਾ ਹੈ, ਲੌਂਗੈਸਟ ਲਾਈਫ ਸਪੈਨ ਉਹ ਟੋਰਟਵਾਈਸ ਦਾ ਹੁੰਦਾ 300 to 400 ਈਅਰਸ ਲਈ, ਠੀਕ ਹੈ। ਉਹਦੇ ਵਿੱਚ ਹੋਰ ਐਗਜ਼ਾਮਪਲਸ ਹੈਗੀਆਂ, ਬਾਓ ਹੈਡ ਵੀਲ, ਇਹ 150 to 200 ਈਅਰਸ ਹੁੰਦੀ ਹੈ। ਪੈਰਟਸ ਦੀ ਹੁੰਦੀ ਆ 140 ਈਅਰਸ, ਠੀਕ ਹੈ। ਪਲਾਂਟਸ ਦੀ ਜਿਹੜੀ ਹੁੰਦੀ ਆ 1000 ਈਅਰਸ ਤੱਕ ਹੁੰਦੀ ਹੈ। ਐਗਜ਼ਾਮਪਲ ਤੁਸੀਂ ਪੀਪਲ ਲੈ ਸਕਦੇ ਹੋ। ਸੋ ਟਾਈਪਸ ਆਫ ਰਿਪਰੋਡਕਸ਼ਨ ਦੋ ਤਰ੍ਹਾਂ ਦੀ ਹੁੰਦੀ ਆ, ਇਹਦੇ ਵਿੱਚ ਸਭ ਤੋਂ ਪਹਿਲਾਂ ਹੁੰਦਾ ਏਸੈਕਸ਼ੁਅਲ ਰਿਪਰੋਡਕਸ਼ਨ ਔਰ ਦੂਸਰਾ ਹੁੰਦਾ ਸੈਕਸ਼ੁਅਲ ਰਿਪਰੋਡਕਸ਼ਨ। ਏਸੈਕਸ਼ੁਅਲ ਦੇ ਵਿੱਚ ਇਹ ਓਨਲੀ 1 ਆਰਗੇਨਿਜ਼ਮ ਇਨਵੋਲਵਡ ਹੁੰਦਾ, ਮੀਨਸ 1 ਪੇਰੈਂਟ ਇਨਵੋਲਵ। ਇਹਦੇ ਵਿੱਚ ਕੋਈ ਫਿਊਜ਼ਨਸ ਆਫ ਗੈਮੇਟਸ ਨਹੀਂ ਹੁੰਦੀ, ਕਿਉਂਕਿ ਗੈਮੇਟਸ ਦੀ ਫੋਰਮੇਸ਼ਨ ਹੀ ਨਹੀਂ ਹੁੰਦੀ ਇਹਦੇ ਵਿੱਚ। ਔਰ ਇਹਦੇ ਵਿੱਚ ਓਨਲੀ ਮਾਈਟੋਟਿਕ ਡਿਵੀਜ਼ਨ ਹੁੰਦੀ ਹੈ, ਠੀਕ ਹੈ। ਔਰ ਕਲੋਨ ਫੋਰਮੇਸ਼ਨ ਮੀਨਸ 1 ਕਾਪੀ ਟੂ and the same copy ਕੇ ਫਾਰਮਡ ਹੁੰਦੀ ਹੈ, ਅੰਡਰਸਟੂਡ। ਦੈਨ ਸੈਕਸ਼ੁਅਲ ਰਿਪਰੋਡਕਸ਼ਨ ਦੇ ਵਿੱਚ 2 ਪੇਰੈਂਟਸ ਇਨਵੋਲਵ ਹੁੰਦੇ ਆ। ਦੇਖੋ ਏ ਸੈਕਸ਼ੁਅਲ ਦੇ ਵਿੱਚ 1 ਪੇਰੈਂਟ ਸੀ, ਠੀਕ ਹੈ, ਔਰ ਸੈਕਸ਼ੁਅਲ ਰਿਪਰੋਡਕਸ਼ਨ ਦੇ ਵਿੱਚ 2 ਪੇਰੈਂਟਸ ਇਨਵੋਲਵ ਹੁੰਦੇ ਆ। ਏ ਸੈਕਸ਼ੁਅਲ ਦੇ ਵਿੱਚ ਕੋਈ ਗੈਮੇਟਸ ਨਹੀਂ ਸੀਗਾ, ਬਟ ਸੈਕਸ਼ੁਅਲ ਦੇ ਵਿੱਚ ਗੈਮੇਟਸ ਹੁੰਦੇ ਆ, ਫਿਊਜ਼ਨ ਆਫ ਦਾ ਗੈਮੇਟਸ ਹੁੰਦੀ ਆ। ਹੁਣ ਗੈਮੇਟਸ ਕਿਹੜੇ ਸੀਗੇ ਇਹਦੇ ਵਿੱਚ, ਮੇਲ ਦਾ ਸਪਰਮ ਅਤੇ ਫੀਮੇਲ ਦਾ ਐਗ, ਉਹ ਦੋਨੇ ਆਪਸ 'ਚ ਫਿਊਜ਼ ਕਰਦੇ ਆ, ਜਿਹਦੇ ਵਿੱਚ ਇੱਕ ਨਿਊ ਆਰਗੇਨਿਜ਼ਮ ਜਿਹੜਾ ਉਹ ਪ੍ਰੋਡਿਊਸ ਹੁੰਦਾ। ਬਟ ਏ ਸੈਕਸ਼ੁਅਲ ਦੇ ਵਿੱਚ ਕੋਈ ਗੈਮੇਟਸ ਨਹੀਂ ਹੁੰਦੇ, ਇਹਦੇ ਵਿੱਚ ਜਿਹੜੀ ਹੈ ਡਿਵੀਜ਼ਨ ਹੁੰਦੀ ਹੈ, ਠੀਕ ਹੈ, ਮਾਈਟੋਟਿਕ ਡਿਵੀਜ਼ਨ ਹੁੰਦੀ ਹੈ, ਔਰ ਉਹ ਸੇਮ ਟੂ ਸੇਮ ਕਾਪੀ ਬਣਦੀ ਉਹਦੀ, ਠੀਕ ਹੈ। ਅਮੀਬਾ ਤੋਂ ਅਮੀਬਾ ਹੀ ਬਣਨਾ, ਸੇਮ ਟੂ ਸੇਮ। ਬਟ ਇਹਦੇ ਵਿੱਚ ਇੱਦਾਂ ਨਹੀਂ ਹੁੰਦਾ। ਸੈਕਸ਼ੁਅਲ ਦੇ ਵਿੱਚ ਇੱਕ ਰਿਸੈਂਬਲੈਂਸ ਜਿਹੜੀ ਉਹ ਮੈਚ ਨਹੀਂ ਕਰਦੀ, ਠੀਕ ਹੈ। ਸੋ ਇਹਦੇ ਵਿੱਚ ਮਿਓਸਿਸ ਵੀ ਹੁੰਦੀ ਹੈ ਅਤੇ ਮਾਈਟੋਸਿਸ ਵੀ ਹੁੰਦੀ ਹੈ। ਜਦ ਤੱਕ ਗੈਮੇਟਸ ਦੀ ਫੋਰਮੇਸ਼ਨ ਹੁੰਦੀ ਆ ਉਦੋਂ ਕੀ ਹੁੰਦੀ ਆ, ਮਿਓਸਿਸ ਚਾਹੀਦੀ ਹੁੰਦੀ ਹੈ, ਠੀਕ ਹੈ। ਫਿਰ ਉਸ ਤੋਂ ਬਾਅਦ ਵੇਰੀਏਸ਼ਨ ਟੇਕ ਪਲੇਸ ਹੁੰਦੀ ਹੈ, ਮੀਨਸ ਵੇਰੀਏਸ਼ਨ ਮਤਲਬ ਕਿ ਇੱਕ ਦੂਜੇ ਦੀਆਂ ਸ਼ਕਲਾਂ ਰਲਦੀਆਂ ਨੇ। ਹੁਣ ਸਾਡੇ ਪੇਰੈਂਟਸ ਨਾਲ ਸਾਡੀਆਂ ਸ਼ਕਲਾਂ ਨਹੀਂ ਰਲਦੀਆਂ, ਸਾਡੇ ਉਹਨਾਂ ਦੇ ਕਰੈਕਟਰਸ ਜਿਹੜੇ ਆ ਸਾਡੇ ਉਹ ਰਲਦੇ ਇੱਕ ਦੂਜੇ ਨਾਲ, ਅੰਡਰਸਟੂਡ। ਮੀਨਸ ਤੁਹਾਡੇ ਕਰੈਕਟਰ ਤੁਹਾਡੇ ਪੇਰੈਂਟਸ ਨਾਲ ਰਲਦੇ ਹੋਣੇ ਆ, ਤੁਹਾਡੀਆਂ ਆਈਜ਼, ਤੁਹਾਡਾ ਹੇਅਰ ਕਲਰ, ਤੁਹਾਡਾ ਗੱਲ ਕਰਨ ਦਾ ਤਰੀਕਾ, ਇਹ ਸਾਰੀਆਂ ਚੀਜ਼ਾਂ।
ਸੋ ਇੱਕ ਨਵੀਂ ਗੱਲ ਆ ਸੀਗੀ ਗੱਲ, ਮਿਓਸਿਸ ਤੇ ਮਾਈਟੋਸਿਸ ਦੋਨਾਂ ਹੁੰਦੀਆਂ ਸੈਕਸੁਅਲ ਰਿਪਰੋਡਕਸ਼ਨ ਦੇ ਵਿੱਚ, ਬਟ ਜਦੋਂ ਗੈਮੇਟਸ ਬਣਦੇ ਆ ਉਦੋਂ ਮਿਓਸਿਸ ਹੁੰਦੀ ਆ। ਵੈਨ ਦਾ ਗੈਮੇਟ ਫਿਊਜ਼, ਜਦੋਂ ਗੈਮੇਟ ਫਿਊਜ਼ ਹੋ ਗਿਆ ਜ਼ਾਈਗੋਟ ਇੱਕ ਬਣ ਜਾਂਦਾ ਸਾਡੇ ਕੋਲ, ਦੈਨ ਜ਼ਾਈਗੋਟ ਡਿਵਾਈਡਸ ਬਾਈ, ਫਿਰ ਜਿਹੜਾ ਜ਼ਾਈਗੋਟ ਨੇ ਡਿਵਾਈਡ ਕਰਨਾ ਅੱਗੇ ਉਹ ਮਾਈਟੋਸਿਸ ਰਾਹੀਂ ਕਰਨਾ, ਠੀਕ ਹੈ। ਔਰ ਜ਼ਾਈਗੋਟ ਬੇਟਾ ਜਿਹੜਾ ਹੁੰਦਾ ਆ, ਜਿਹੜਾ ਬੱਚਾ ਜ਼ਾਈਗੋਟ ਹੁੰਦਾ, ਇਹ ਜਿਹੜਾ ਫਸਟ ਸੈੱਲ ਆ ਸਾਡੀ ਬੋਡੀ ਦਾ, ਫਸਟ ਸੈੱਲ ਆਫ ਬੋਡੀ, ਸ਼ਾਇਦ ਤੁਹਾਨੂੰ ਪਹਿਲਾਂ ਵੀ ਦੱਸਿਆ ਹੋਊਗਾ ਮੈਂ। ਸੋ ਇਹ ਚੀਜ਼ਾਂ ਜਿਹੜੀਆਂ ਜਿੰਨੀਆਂ ਵੀ ਹੈਗੀਆਂ ਤੁਸੀਂ ਬੀ ਕੇਅਰਫੁਲ ਹੋ ਕੇ ਹੁਣ ਤੁਸੀਂ ਨੋਟ ਡਾਊਨ ਕਰਨੀਆਂ ਨਾਲ ਨਾਲ, ਠੀਕ ਹੈ। ਅਗਰ ਤੁਸੀਂ ਨੋਟਸ ਬਣਾਏ ਵੀ ਉਹ ਵੀਡੀਓਜ਼ ਦੇਖ ਕੇ ਚੈੱਕ ਕਰਨਾ ਕਿ ਇਹ ਚੀਜ਼ਾਂ ਹੈ ਤੁਹਾਡੇ ਕੋਲ ਆਲਰੇਡੀ ਅਵੇਲੇਬਲ ਆ, ਠੀਕ ਹੈ। ਕਿਉਂਕਿ ਬੇਟਾ ਇਸ ਵਾਰ ਤੁਹਾਨੂੰ ਪਤਾ 5 ਮਾਰਕਸ ਦੇ ਤੁਹਾਡੇ MCQ ਕੁਐਸਚਨਸ ਆਉਣੇ ਆ CBSE ਦੇ ਪੈਟਰਨ ਅਕੋਰਡਿੰਗ, ਤਾਂ ਉਹ ਤੁਹਾਨੂੰ ਇੱਦਾਂ ਹੀ ਕਵਰ ਕਰਨੇ ਪੈਣੇ ਆ, ਠੀਕ ਹੈ। ਸੋ ਸਭ ਤੋਂ ਪਹਿਲਾਂ ਅਸੀਂ ਡਿਸਕਸ ਕਰਾਂਗੇ ਆਪਣਾ, ਅਸੀਂ ਇਹਦੇ ਵਿੱਚ ਸੈਕਸੁਅਲ ਰਿਪਰੋਡਕਸ਼ਨ, ਏਸੈਕਸੁਅਲ ਰਿਪਰੋਡਕਸ਼ਨ ਸੌਰੀ, ਏਸੈਕਸੁਅਲ ਰਿਪਰੋਡਕਸ਼ਨ ਦੇ ਵਿੱਚ ਹੁਣ ਸਭ ਤੋਂ ਪਹਿਲੀ ਆ ਗਈ ਬਾਈਨਰੀ ਫਿਸ਼ਨ। ਇੱਕ ਫਿਸ਼ਨ ਹੁੰਦੀ ਆ, ਫਿਸ਼ਨ ਮੈਨੇ ਹੁੰਦਾ ਟੁੱਟਣਾ, ਠੀਕ ਹੈ। ਉਹਦੇ ਵਿੱਚ ਬਾਈਨਰੀ ਫਿਸ਼ਨ ਆ ਗਈ। ਐਗਜ਼ਾਮਪਲ ਇਹ ਵੀ ਤੁਸੀਂ ਪੜ੍ਹੀ ਹੋਈ ਆ, ਅਮੀਬਾ ਹੁੰਦਾ ਜਿਹਦੇ ਵਿੱਚ ਇੱਕ ਆਰਗੇਨਿਜ਼ਮ ਡਿਵਾਈਡ ਕਰਦਾ ਬਾਈ ਦਾ ਬਾਈਨਰੀ ਫਿਸ਼ਨ, ਕੰਸੀਡਰਡ ਇਮੋਰਟਲ, ਠੀਕ ਹੈ। ਉਸ ਤੋਂ ਬਾਅਦ ਗਰੋ, ਉਹਨਾਂ ਦੇ ਇਹ ਚੀਜ਼ਾਂ ਪੜ੍ਹੀਆਂ ਹੋਈਆਂ ਪਹਿਲਾਂ। ਦੈਨ ਦੂਜੇ ਨੰਬਰ 'ਤੇ ਮਲਟੀਪਲ ਫਿਸ਼ਨ ਆ ਜਾਂਦਾ, ਇਹਦੇ ਵਿੱਚ ਐਗਜ਼ਾਮਪਲ ਕੀ ਆ ਜਾਂਦੀ ਆ, ਪਲਾਜ਼ਮੋਡੀਅਮ। ਪਲਾਜ਼ਮੋਡੀਅਮ ਦੇ ਵਿੱਚ ਇਹ ਤੁਹਾਨੂੰ ਮੈਂ ਸਮਝਾਇਆ ਸੀਗਾ +1 ਦੇ ਵਿੱਚ, ਜਿਹੜੇ ਉਹਦੇ ਸਾਡੇ ਸੈਲਸ ਹੁੰਦੇ, ਜਿਹੜਾ ਵਾਇਰਸ ਸੌਰੀ ਪਲਾਜ਼ਮੋਡੀਅਮ ਵਿਵਿਕਸ ਹੁੰਦਾ ਜਿਹੜਾ, ਠੀਕ ਹੈ, ਉਹ ਸਾਡੀ ਬੋਡੀ 'ਚ ਜਦੋਂ ਐਂਟਰ ਕਰ ਜਾਂਦਾ ਉਹਨੇ ਸਾਡੇ ਲਿਵਰ ਸੈਲਸ ਦੇ ਵਿੱਚ ਆ ਕੇ ਆਪਣੇ ਸੈਲਸ ਕ੍ਰੀਏਟ ਕਰਨੇ ਸ਼ੁਰੂ ਕਰ ਦੇਣੇ ਆ, ਠੀਕ ਹੈ। ਸੋ ਆਪਣੀ ਦੈਨ ਜਦੋਂ ਲਿਵਰ ਰਪਚਰ ਕਰਦਾ ਹੈ ਅਤੇ ਇੱਕ ਰਿਲੀਜ਼ ਮੈਨੀ ਸੈਲ ਸਾਡੀ ਉਹਦੇ ਵਿੱਚ ਬਲੱਡ ਦੇ ਵਿੱਚ ਉਹ ਰਿਲੀਜ਼ ਕਰ ਦਿੰਦਾ, ਜਿਹੜਾ ਕਿ ਮਲੇਰੀਆ ਕਾਜ਼ ਕਰਦਾ ਹੈ, ਅੰਡਰਸਟੂਡ। ਸੋ ਨੈਕਸਟ ਆ ਜਾਂਦਾ ਬਰਡਿੰਗ। ਬਰਡਿੰਗ 2 ਟਾਈਪਸ ਦੀ ਹੁੰਦੀ ਹੈ। ਫਸਟ ਆ ਗਈ ਬਰਡਿੰਗ ਤੁਹਾਡੀ ਐਗਜ਼ੋਜੀਨਸ, ਐਕਸੋ, ਹੁਣ ਐਕਸੋ ਲਿਖਿਆ EX ਮਤਲਬ ਐਕਸਟਰਨਲ, ਠੀਕ ਹੈ ਨਾ, ਜਿਹੜੀ ਕਿ ਇੱਕ ਬੋਡੀ ਆ, ਬੋਡੀ ਤੋਂ ਬਾਹਰ ਆ ਦੇਖੋ ਬਰਡ ਰਾਈਜ਼ ਹੋ ਰਹੀ ਹੈ, ਠੀਕ ਹੈ। ਔਰ ਆਊਟ ਗਰੋਥ ਬਰਡ ਐਨ ਆਊਟਰ ਸਾਈਡ ਆਫ ਦਾ ਪੇਰੈਂਟ ਬੋਡੀ, ਐਗਜ਼ਾਮਪਲ ਤੁਸੀਂ ਯੀਸਟ ਲੈ ਲਓ, ਠੀਕ ਹੈ। ਐਂਡੋਜੀਨਸ ਮੀਨਸ, ਐਂਡੋ ਮੀਨਸ ਇੰਟਰਨਲ, ਬੋਡੀ ਇਜ਼ ਫਾਰਮਡ ਇਨਸਾਈਡ, ਬਰਡ ਇਜ਼ ਫਾਰਮਡ ਇਨਸਾਈਡ, ਐਗਜ਼ਾਮਪਲ ਇਹਦੇ ਵਿੱਚ ਸਪੌਂਜੀਲਾ, ਜਿਹਨੂੰ ਅਸੀਂ ਫਰੈਸ਼ ਵਾਟਰ ਸਪੌਂਜ ਕਹਿੰਦੇ ਹਾਂ, ਓਕੇ। ਔਰ ਐਂਡੋਜੀਨੀਅਸ ਬਰਡਸ ਆਰ ਜੈਮਿਊਲਸ, ਇਹ ਜਿਹੜੇ ਜੈਮਿਊਲਸ ਹੁੰਦੇ ਆ ਇਹ ਕਿੱਥੇ ਪ੍ਰੈਜੈਂਟ ਹੁੰਦੇ ਆ, ਸਪੌਂਜੀਲਾ ਦੇ ਅੰਦਰ ਪ੍ਰੈਜੈਂਟ ਹੁੰਦੇ ਆ। ਦੇਖੋ ਇਹ ਸਟਰਕਚਰ ਹੁੰਦਾ ਜੈਮਿਊਲ, ਠੀਕ ਹੈ। ਆ ਸਪਿਕਿਊਲਸ ਪ੍ਰੈਜੈਂਟ ਆ, ਠੀਕ ਹੈ। ਆ ਸਪਿਕਿਊਲਸ 'ਤੇ ਜਿਹੜਾ ਲਿਕੁਇਡ ਮਟੀਰੀਅਲ ਇਹਨੂੰ ਕਹਿੰਦੇ ਜੈਲੇਟੀਨਸ ਮਟੀਰੀਅਲ, ਠੀਕ ਹੈ। ਇਹ ਕੀ ਕਰਦਾ, ਇਟ ਪ੍ਰੀਵੈਂਟਸ ਦਾ ਸੈਲਸ ਟੂ ਟਰਾਈ, ਇਹ ਜਿਹੜੇ ਸੈਲਸ ਨੂੰ ਟਰਾਈ ਹੋਣ ਤੋਂ ਬਚਾਉਂਦਾ ਆ, ਅੰਡਰਸਟੂਡ। ਸੋ ਜੈਮਿਊਲਸ ਜਿਹੜੇ ਇਨਸਾਈਡ ਪ੍ਰੈਜੈਂਟ ਹੁੰਦੇ ਆ, ਇਹ ਜਿਹੜੇ ਜੈਮਿਊਲਸ ਆ ਇਹ ਹੈਲਪ ਕਰਦੇ ਆ ਕਿ ਇੱਕ ਨਿਊ ਬੋਡੀ ਦੀ ਫਾਰਮੇਸ਼ਨ ਕਰਨ, ਅੰਡਰਸਟੂਡ। ਕਹਿੰਦਾ ਵੈਨ ਦ ਜੈਮਿਊਲਸ ਆਰ ਫਾਰਮਡ ਇਟ ਕਮਸ ਆਊਟ ਐਂਡ ਅਟੈਚ ਟੂ ਸਬਸਟ੍ਰੇਟਮ, ਠੀਕ ਹੈ, ਥਰੂ ਮਾਈਕਰੋਬਾਈਲ ਸੈਲਸ ਕਮਸ ਆਊਟ ਐਂਡ ਫਾਰਮ ਦਾ ਬੋਡੀ। ਜਦੋਂ ਕਹਿੰਦਾ ਜੈਮਿਊਲਸ ਦੀ ਫਾਰਮੇਸ਼ਨ ਹੋ ਜਾਂਦੀ ਆ, ਉਹ ਉਸ ਦੇ ਸਟਰਕਚਰ 'ਚੋਂ ਬਾਹਰ ਹੁੰਦਾ ਆ, ਕਿਸੇ ਸਬਸਟ੍ਰੇਟਮ ਨਾਲ ਅਟੈਚ ਕਰ ਦਿੰਦਾ, ਕੋਈ ਨੂੰ ਹੋਸਟ ਮਿਲ ਜਾਂਦੀ ਕੋਈ ਜਗ੍ਹਾ, ਜਿਹਦੇ ਕਰਕੇ ਉਹ ਆਪਣੀ ਇੱਕ ਨਿਊ ਬੋਡੀ ਦੀ ਫਾਰਮੇਸ਼ਨ ਕਰਦਾ ਹੈ, ਠੀਕ ਹੈ। ਅਤੇ ਬੇਟਾ ਇਹਦੀ ਐਗਜ਼ਾਮਪਲ ਆ ਤੁਹਾਡੀ ਐਂਡੋਜੀਨੀਅਸ ਦੀ, ਠੀਕ ਹੈ। ਸੋ ਬਰਡਿੰਗ ਦੇ ਵਿੱਚ ਐਗਜ਼ੋਜੀਨੀਅਸ ਪੜ੍ਹਿਆ ਸੀਗਾ, ਹਾਈਡਰਾ ਦੇ ਵਿੱਚ ਆ ਜਾਂਦਾ, ਉਹਦੇ ਵਿੱਚ ਇੱਕ ਬਰਡ ਰਾਈਜ਼ ਹੁੰਦੀ ਹੈ, ਇਹ ਵੀ ਐਗਜ਼ਾਮਪਲ ਤੁਸੀਂ ਕਰ ਸਕਦੇ ਹੋ, ਠੀਕ ਹੈ। ਅੱਗੇ ਨੈਕਸਟ ਆ ਜਾਂਦਾ ਏਸੈਕਸੁਅਲ ਰਿਪਰੋਡਕਸ਼ਨ ਦੇ ਵਿੱਚ, ਅੱਛਾ ਨੈਕਸਟ ਹੈਗਾ ਤੁਹਾਡਾ ਬੇਟਾ ਸਪੋਰ ਫਾਰਮੇਸ਼ਨ ਆ, ਠੀਕ ਹੈ। ਸਪੋਰ ਫਾਰਮੇਸ਼ਨ ਦੇ ਵਿੱਚ ਸਭ ਤੋਂ ਪਹਿਲਾਂ ਆ ਜਾਂਦਾ, ਇਹ ਵੀ ਇੱਕ ਟਾਈਪ ਹੀ ਆ, ਇਹਦੀ ਆ ਏਸੈਕਸੁਅਲ ਰਿਪਰੋਡਕਸ਼ਨ ਦੀ। ਸੋ ਫਸਟ ਇਜ਼ ਦਾ ਯੂਸਪੋਰਸ, ਜਿਹੜੇ ਤੁਸੀਂ ਦੇਖੇ ਹੋਣੇ ਬਹੁਤ ਛੋਟੇ ਛੋਟੇ ਸਪੋਰਸ ਹੁੰਦੇ ਆ, ਕਿ ਤੁਹਾਨੂੰ ਯਾਦ ਹੋਵੇ ਅਸੀਂ ਫਸਟ ਚੈਪਟਰ ਯੂਨਿਟ ਦੇ ਵਿੱਚ ਪੜ੍ਹਿਆ ਸੀਗਾ, ਇਹਦੇ ਵਿੱਚ ਐਸਪੈਰੇਗਸ, ਕੋਨੀਡੀਆ ਸਪੋਰਸ, ਇੱਦਾਂ ਦੀਆਂ ਚੀਜ਼ਾਂ ਤੁਸੀਂ ਸ਼ਾਇਦ ਤੁਹਾਨੂੰ ਯਾਦ ਹੋਵੇ, ਠੀਕ ਹੈ। ਇਹ ਯੂਸਪੋਰਸ ਹੁੰਦੇ ਇੱਕ ਮੋਟਾਈਲ ਹੁੰਦੇ ਆ, ਮੋਟਾਈਲ ਮੀਨਸ ਜਿਹੜੇ ਮੂਵ ਕਰ ਸਕਦੇ ਆ, ਹੈ ਵੀ ਫਲੈਚਲਾ ਉਹਨਾਂ ਕੋਲ ਹੁੰਦਾ ਫਾਰ ਦਾ ਮੂਵਮੈਂਟ। ਐਗਜ਼ਾਮਪਲ ਕਿਹੜੀ ਕੀਤੀ ਸੀ ਆਪਾਂ ਉਸ ਟਾਈਮ 'ਤੇ ਵੀ ਕੀਤੀ ਸੀ, ਥਾਮਸ, ਠੀਕ ਹੈ। ਦੂਜੇ ਨੰਬਰ 'ਤੇ ਆ ਜਾਂਦੇ ਆ ਕੋਨੀਡੀਆ, ਇਹ ਹੁੰਦੇ ਆ ਐਗਜ਼ਾਮਪਲ ਇਹਦੀ ਪੈਨਸੀਲੀਅਮ ਫੰਗਸ,
ਇਹ ਨਾਨ ਮੋਟਾਈਲ ਹੁੰਦੇ ਆ, ਬਟ ਇਹ ਨਾਨ ਮੋਟਾਈਲ ਮਤਲਬ ਮੂਵ ਨਹੀਂ ਕਰ ਸਕਦੇ, ਬਟ ਇਹ ਕਿੱਥੇ ਪ੍ਰੈਜੈਂਟ ਹੁੰਦੇ ਆ ਪਲਾਂਟ ਦੇ ਇੱਕ ਚੇਨ ਦੀ ਤਰ੍ਹਾਂ ਪ੍ਰੈਜੈਂਟ ਹੁੰਦੇ ਆ, ਅਟੈਚ ਹੁੰਦੇ ਆ। ਫਿਰ ਉਸ ਤੋਂ ਬਾਅਦ ਆ ਜਾਂਦੀ ਹੈ ਤੁਹਾਡੀ 4th ਨੰਬਰ 'ਤੇ ਆ ਜਾਂਦੀ ਸਾਡੀ ਸੈਕਸੁਅਲ ਪ੍ਰੋਡਕਸ਼ਨ ਆਫ ਫਰੈਗਮੈਂਟੇਸ਼ਨ। ਐਗਜ਼ਾਮਪਲ ਸਪਾਇਰ ਵਗੈਰਾ, ਠੀਕ ਹੈ। ਇਨ ਕੇਸ ਆਫ ਐਨੀਮਲ ਪਲੈਨੇਰੀਆ ਜਿਹੜਾ ਹੁੰਦਾ, ਠੀਕ ਹੈ। ਈਚ ਫਰੈਗਮੈਂਟ ਇਜ਼ ਕੈਪੇਬਲਾਈਜ਼ ਟੂ ਨਿਊ ਬੋਡੀ। ਜੇ ਅਲੱਗ ਹੋ ਜਾਵੇ ਬੋਡੀ ਦਾ ਕੋਈ ਵੀ ਪਾਰਟ, ਉਹ ਆਪਣੇ ਚੀਜ਼ ਦੀ ਕੈਪੇਬਿਲਿਟੀ ਹੁੰਦੀ ਹੈ ਕਿ ਉਹ ਆਪਣਾ ਇੱਕ ਪੂਰੀ ਬੋਡੀ ਡਿਵੈਲਪ ਕਰ ਸਕੇ ਦੁਬਾਰਾ, ਠੀਕ ਹੈ। ਔਰ 5th ਪੁਆਇੰਟ ਇਜ਼ ਪਲਾਜ਼ਮੋਟੋਮੀ। ਸੋ ਪਲਾਜ਼ਮੋਟੋਮੀ ਕੀ ਹੈ, ਇੱਕ ਮਲਟੀ ਨਿਊਕਲੀਏਟ ਪ੍ਰੋਟੋਜ਼ੋਆ, ਠੀਕ ਹੈ। ਔਰ ਇਹਦੇ ਵਿੱਚ ਪੈਲੀਨਾ ਐਗਜ਼ਾਮਪਲ ਲੈ ਸਕਦੇ ਹੋ ਤੁਸੀਂ। ਮਲਟੀ ਨਿਊਕਲੀਏਟ ਪ੍ਰੋਟੋਜ਼ੋਆ ਵਿੱਚ ਤੇ 40 ਨਿਊਕਲੀਏ ਹੁੰਦੇ ਆ, ਉਹਨਾਂ ਵਿੱਚ ਡਿਵੀਜ਼ਨ ਹੁੰਦੀ ਆ, ਦੋਨੇ ਪਾਸੇ ਡਿਵਾਈਡ ਕਰ ਜਾਂਦੇ 7 ਦੈਨ ਉਸ ਤੋਂ ਬਾਅਦ ਫਿਰ ਕੀ ਆਉਂਦੀ ਅੱਗੇ ਹੋਰ ਇਹਦਾ ਕੈਰੀਓਕਾਈਨੇਸਿਸ, the each nuclear divide and forms a number of nuclei like parent body, ਠੀਕ ਹੈ। ਔਰ ਅੱਗੇ ਤੋਂ ਅੱਗੇ ਜਿਹੜੀ ਹੈ ਡਿਵੀਜ਼ਨ ਉਹ ਹੁੰਦੀ ਰਹਿੰਦੀ ਹੈ। ਅੰਡਰਸਟੂਡ। ਸੋ ਨੈਕਸਟ ਸਾਡਾ ਆ ਜਾਂਦਾ ਏਸੈਕਸੁਅਲ ਰਿਪਰੋਡਕਸ਼ਨ। ਇਹ ਤਾਂ ਹੋ ਗਏ ਸਾਰੇ ਐਨੀਮਲਸ ਸਾਡੇ। ਹੁਣ ਨੈਕਸਟ ਆ ਜਾਂਦੀ ਅੱਗੇ ਸਾਡੀ ਏਸੈਕਸੁਅਲ ਰਿਪਰੋਡਕਸ਼ਨ ਇਨ ਪਲਾਂਟਸ। ਪਲਾਂਟਸ ਦੇ ਵਿੱਚ ਸਭ ਤੋਂ ਪਹਿਲਾਂ ਐਪੋਮਿਕਸਿਸ ਹੋ ਗਈ। ਇਟ ਪਲਾਂਟਸ ਏਸੈਕਸੁਅਲ ਰਿਪਰੋਡਕਸ਼ਨ ਐਪੋਮਿਕਸਿਸ ਕਿੱਦਾਂ ਹੁੰਦੀ ਹੈ, ਇਹਨੂੰ ਕੀ ਕਹਿੰਦੇ ਏਗੈਮੋਸਪਰਮੀ। ਇਹਦੇ ਵਿੱਚ ਐਂਬਰੋ ਦੀ ਫਾਰਮੇਸ਼ਨ ਹੁੰਦੀ ਹੈ ਫਰੋਮ ਅਨਫਰਟੀਲਾਈਜ਼ਡ ਓਵਿਊਲ। ਐਂਬਰੋ ਫਾਰਮਡ ਹੁੰਦਾ ਹੈ ਪਲਾਂਟਸ ਦੇ ਵਿੱਚ, ਬਟ ਕਿਹਦੇ ਰਾਹੀਂ ਹੁੰਦਾ ਆ, ਅਨਫਰਟੀਲਾਈਜ਼ਡ ਓਵਿਊਲ ਰਾਹੀਂ। ਸੋ ਐਡਵੈਂਟਿਵ ਪੋਲੀਐਂਬਰੀਓ ਜਿਹਨੂੰ ਕਹਿੰਦੇ ਐਂਬਰੋ ਡਿਵੈਲਪ ਫਰੋਮ ਦ ਡਿਪਲੋਇਡ ਸੈਲਸ ਆਫ ਨਿਊਕਲੀਅਸ ਔਰ ਇੰਟੈਗੂਮੈਂਟ, ਜਿਹਦੇ ਵਿੱਚ ਸੈੱਲ ਕਿਹਦੇ ਵਿੱਚ ਐਂਬਰੋ 'ਚ ਹੁੰਦਾ ਚੇਂਜ, ਠੀਕ ਹੈ। ਸੋ ਸਿਟਰਸ ਪਲਾਂਟਸ ਦੇ ਵਿੱਚ ਇਹ ਹੁੰਦਾ ਹੈ ਸਾਰਾ ਕੁਛ। ਸੋ ਨੋ ਪ੍ਰੋਸੈਸ ਆਫ ਦਾ ਫਰਟੀਲਾਈਜੇਸ਼ਨ ਇਹਦੇ ਵਿੱਚ ਨਹੀਂ ਹੁੰਦੀ ਐਪੋਮਿਕਸਿਸ 'ਚ। ਨੈਕਸਟ ਆ ਜਾਂਦਾ ਤੁਹਾਡਾ ਅੱਗੇ ਰੀਕਰੈਂਟ ਏਗੈਮੋਸਪਰਮੀ, ਜਿਹਦੇ ਵਿੱਚ ਐਂਬਰੋ ਜਿਹੜਾ ਉਹ ਕਿਤੋਂ ਬਣਦਾ ਆ, 2 ਮੈਗਾਸਪੋਰ ਮਦਰ ਸੈਲਸ ਦੇ ਵਿੱਚ। ਨੋਨ ਰੀਕਰੈਂਟ ਜਿਹਦੇ ਵਿੱਚ ਐਂਬਰੋ ਬਣਦਾ ਆ ਫਰੋਮ ਹੈਪਲੋਇਡ ਅਨਫਰਟੀਲਾਈਜ਼ਡ ਐਗ ਤੋਂ। ਦਿਸ ਪ੍ਰੋਸੈਸ ਇਜ਼ ਨੋਨ ਐਜ਼ ਪਾਰਥੀਨੋਜੈਨੇਸਿਸ, ਠੀਕ ਹੈ। ਸੈਕਿੰਡ ਪਾਰਟ ਆ ਜਾਂਦਾ ਏਸੈਕਸੁਅਲ ਰਿਪਰੋਡਕਸ਼ਨ ਇਨ ਪਲਾਂਟਸ ਵਿੱਚ ਵੈਜੀਟੇਟਿਵ ਪ੍ਰੋਪਗੇਸ਼ਨ। ਵੈਜੀਟੇਟਿਵ ਪ੍ਰੋਪਗੇਸ਼ਨ ਦੇ ਵਿੱਚ ਬੱਚੇ ਸਭ ਤੋਂ ਪਹਿਲਾਂ ਆਉਂਦੀ ਹੈ ਸਟੈਮ ਫਾਰਮੇਸ਼ਨ ਆਫ ਨਿਊ ਪਲਾਂਟਸ ਵਿਦ ਦ ਹੈਲਪ ਆਫ ਦ ਵੈਜੀਟੇਟਿਵ ਪਾਰਟਸ। ਕੋਈ ਵੀ ਇੱਕ ਪਲਾਂਟ ਆ, ਉਹਦੀ ਸਟੈਮ ਨੂੰ ਅਸੀਂ ਜੇ ਦੁਬਾਰਾ ਗਰੋ ਕਰ ਲਈਏ, ਇੱਕ ਨਿਊ ਪਲਾਂਟ ਰਾਈਜ਼ ਹੋ ਜਾਊਗਾ, ਠੀਕ ਹੈ। ਹੁਣ ਇਹਦੇ ਵਿੱਚ ਆ ਐਗਜ਼ਾਮਪਲ ਲਈ ਆ, ਦੇਖੋ ਪਲਾਂਟਸ ਦੀ ਐਗਜ਼ਾਮਪਲ ਲਈ ਆ, ਉਹਨਾਂ ਦੇ ਜਿਹੜੀਆਂ ਬ੍ਰਾਂਚਿਸ ਆ, ਹੌਰੀਜ਼ੈਂਟਲ ਬ੍ਰਾਂਚਿਸ ਆ, ਉਹਨਾਂ ਦੋਨਾਂ ਨੂੰ ਉਹ ਕੋਈ ਵੀ ਜ਼ਮੀਨ ਵਿੱਚ ਗਰੋ ਕਰ ਸਕਦੀ ਹੈ, ਠੀਕ ਹੈ, ਅਗਰ ਉਹਨੂੰ ਅਸੀਂ ਉਹਦੇ ਮਿੱਟੀ ਨਾਲ ਕਵਰ ਕਰ ਦਈਏ ਤਾਂ। ਸੋ ਆਫਸੈਟ ਇਹਦੇ ਵਿੱਚ 2 ਟਾਈਪਸ ਦੇ ਹੁੰਦੇ ਆ। ਇੱਕ ਇਹਨੂੰ ਐਗਜ਼ਾਮਪਲ ਹੁੰਦੀ ਆਫਸੈਟਸ ਦੀ, ਇਹਦੇ ਅਕੁਆਟਿਕ ਪਲਾਂਟਸ ਆ ਜਾਂਦੇ ਆ, ਠੀਕ ਹੈ। ਅਕੁਆਟਿਕ ਪਲਾਂਟਸ ਦੇ ਵੀ ਜਿਹੜੇ ਹੁੰਦੇ ਆ ਇਨ ਕਲਸਟਰਸ ਦੀ ਫਾਰਮੇਸ਼ਨ ਵਿੱਚ ਹੁੰਦੀ ਹੈ, ਮੀਨਸ ਸਾਰੇ ਇਕਜੁੱਟ ਹੋ ਕੇ ਇਕੱਠੇ ਜੇ ਉਹਨਾਂ ਦੇ ਪੱਤੇ ਹੁੰਦੇ ਆ, ਠੀਕ ਹੈ। ਤਾਂ ਉਹ ਵਾਟਰ ਦੇ ਉੱਪਰ ਕੀ ਕਰਦੇ ਹੋ, ਫਲੋਟ ਕਰਦੇ ਆ। ਇਹਦੇ ਵਿੱਚ ਐਗਜ਼ਾਮਪਲ ਤੁਸੀਂ ਲੈ ਸਕਦੇ ਹੋ ਕਾਰਨੀਆ। ਅੰਡਰਸਟੂਡ। ਅਤੇ ਇਨ ਰਨਰਸ ਦੇ ਵਿੱਚ ਦੋ ਟਾਈਪ ਸੀਗੇ ਨਾ ਵੈਜੀਟੇਟਿਵ ਪ੍ਰੋਪਗੇਸ਼ਨ। ਸਟੈਮ ਆ ਜਾਂਦੀ ਪਹਿਲੀ, ਸਟੈਮ ਦੀ ਅੱਗੇ 2 ਇੱਕ ਰਨਰ ਸੀਗੇ, ਇੱਕ ਆਫਸੈਟ ਸੀ, ਠੀਕ ਹੈ। ਔਰ ਰਨਰਸ ਦੇ ਵਿੱਚ ਕੀ ਹੁੰਦਾ, ਕਨੈਕਸ਼ਨ ਇਜ਼ ਹਾਰਡ ਇਨ ਵਿਚ ਮਲਟੀਪਲ ਨੋਡਸ ਐਂਡ ਇੰਟਰਨੋਡਸ ਆਰ ਪ੍ਰੈਜੈਂਟ। ਸੋ ਇਨ ਆਫਸੈਟਸ ਓਨਲੀ 1 ਇੰਟਰਨੋਡ ਇਜ਼ degenerate quickly then it explodes independently. Understood. So ਇੱਕ ਅੱਗੇ ਐਗਜ਼ਾਮਪਲ ਆ ਤੁਹਾਡੇ ਕੋਲ ਇਕੋਨੀ ਆ, ਜਿਹੜੀ ਐਕੁਆਟਿਕ ਪਲਾਂਟ ਦੀ ਐਗਜ਼ਾਮਪਲ ਤੁਸੀਂ ਲੈ ਸਕਦੇ ਹੋ, ਟੈਰਰ ਆਫ ਬੰਗਾਲ, ਠੀਕ ਆ। ਉਹ ਕੀ ਕਰਦੇ, ਉਹ ਟੈਰਰ ਉਹਦਾ ਨਾਮ ਕਦੋਂ ਪਿਆ, ਐਕਜ਼ੋਟਿਕ ਪਲਾਂਟ ਆ ਜਿਹੜਾ ਉਹ ਟੈਰਰ ਆਫ ਬੰਗਾਲ ਕਦੋਂ। ਟੈਰਰ ਮਤਲਬ ਕਿ ਜਿਹੜਾ ਇੱਕ ਦੂਜੇ ਨੂੰ ਲੜਦਾ ਰਹੇ, ਦੂਜਿਆਂ ਨੂੰ ਲੜ ਕੇ ਦੂਜੇ ਨੂੰ ਆਪਣੇ ਲਾਗੇ ਗਰੋ ਨਾ ਕਰਨ ਦੇਵੇ। So because it is exotic plants, it brought from the other country for the beauty looking leaves. ਅਸੀਂ ਸਪੋਜ਼ ਕਰ ਲਓ ਇੱਕ ਸਾਡੇ ਕੋਲ ਉਹ ਆ, ਸਾਡੇ ਕੋਲ ਵੈਟਲੈਂਡ ਆ, ਅਤੇ ਉਸ ਵੈਟਲੈਂਡ 'ਤੇ ਲਿਆ ਕੇ ਅਸੀਂ ਇੱਕ ਬਾਹਰੋਂ ਪਲਾਂਟ ਗਰੋ ਕਰ ਦਿੱਤਾ, ਠੀਕ ਹੈ, ਬਾਹਰਲੀ ਕੰਟਰੀ ਤੋਂ। ਉਹ ਟੈਰੋ ਬੰਗਾਲ ਹੀ ਆ। ਉਹਨੇ ਕੀ ਕਰਨਾ, ਉਸ 'ਤੇ ਆਪਣੀ ਸਪੀਸ਼ੀਜ਼ ਬਣਾ ਦੇਣੀਆਂ ਸਾਰੀਆਂ, ਦੂਜਿਆਂ ਨਾਲ ਲੜ ਕੇ। ਮਤਲਬ ਉਹਦੀ ਰਿਪਰੋਡਕਸ਼ਨ ਇੰਨੀ ਕੁਇਕਲੀ ਹੁੰਦੀ ਹੈ। ਤਾਂ ਫਿਊ ਡੇਜ਼ ਦੇ ਵਿੱਚ ਉਹਨੇ ਸਾਰਾ ਦਾ ਸਾਰਾ ਜਿਹੜੀ ਲੇਕ ਆ ਜਾਂ ਵੈਟਲੈਂਡ ਕਹਿ ਲਓ ਉਹਨੂੰ ਕਵਰ ਕਰ ਦੇਣਾ। ਦੈਨ ਇਟ ਕਾਜ਼ ਦਾ ਟਰਬਲ, ਸੋ ਇਟ ਇਜ਼ ਕਾਲਡ, ਇਸ ਕਰਕੇ ਉਹਨੂੰ ਕਹਿੰਦੇ ਆ ਟੈਰਰ ਆਫ ਬੰਗਾਲ, ਠੀਕ ਹੈ। ਹੋਰ ਇਹਦੇ ਵਿੱਚ ਟਿਊਬਰਸ ਹੁੰਦੇ ਆ, ਐਗਜ਼ਾਮਪਲ ਪੋਟੈਟੋ ਆ ਗਈ, ਜੋ ਨੋਟਸ ਪ੍ਰੈਜੈਂਟ ਹੁੰਦੇ ਰਾਈਜ਼ੋਮ,
जिंगर की एग्जाम्पल है, ठीक है। बल्ब, अनियन, गार्लिक, स्टेमी, स्मॉल हेल्प, ये सारिया चीज़ां हेल्प करदियां रिप्रोडक्शन के हेल्प करदियां। फस्ट स्टैम हो गई, सैकेंड नंबर पर रूट आ जाती है। रूट के स्वीट पोटैटो लै लें असीं। फ्रूट्स आर द रेडिकल बर्ड। रेडिकल बर्ड मतलब कि हेल्प करती है, रेडिकली जी ग्रो करती है कि रूट के ग्रो करती है। लीफ आ जाता है, थर्ड पार्ट है। ब्रायोफाइलम आ जाता है, एग्जाम्पल इन दिस लीफ है बर्ड बेगोनिया एंड न्यू प्लांट अराइज, इट अराइज अ बेबी प्लांट। जो फस्ट प्लांट है जो फस्ट प्लांट अराइज होंदा उन्होंने बेबी प्लांट भी कहने असीं। तो यह लीफ तो अराइज होंदा, मैं तुसीं देख सकते कोई भी बर्ड अराइज होंदी है, एक न्यू प्लांट अराइज हो जाता। जो आर्टिफिशियल जिहदे असीं अपने हत्थीं कोई मैन मेड असीं कर सकते हैं प्लांट्स के कटिंग करते हैं। कोई भी प्लांट नूं स्टैम नूं कट करके उन्होंने असीं की करना, ग्रो करना। कि एक ऑक्सीजन हारमोनस असीं पढ़े सी, हारमोनस पढ़े ना 10th क्लास में, पिछले चैप्टर भी पढ़े थे, सॉरी +1 भी। वो की उन्होंने जिस तरह अपने डिप करके रखना हारमोन, लिक्विड मटीरियल हारमोनस होंगे, वो रूट्स की फॉर्मेशन हो जानी। अंडरस्टूड। कोई भी स्टैम कट के तो कट शुड भी स्लैंटिंग, स्लैंटिंग मतलब टेढ़ा कट होना चाहिए, लाइक दिस, ठीक है। एंड बिलो द नोड, सो ऑन टिशू ऑफ द नोड रीजन इज डन, सो नो टिशू ऑफ द नोड रीजन डैमेज। इस करके इन्हों असीं डिप करके ताकि वो टिशूज वगैरह डैमेज ना हो, ठीक है। फिर दूसरे नंबर पर असीं कर सकते हैं लेयरिंग कर सकते हैं। लेयरिंग दे विच की हुंदा, एक प्लांट आ ਉਹਦੀ एक टाहनी जी ब्रांच आ वो बैंड कर गई और उन्होंने असीं बैंड की हुई प्लांट नूं ब्रांच नूं असीं मिट्टी नाल कवर कर दिता तो एक न्यू प्लांट अराइज हो गया। अंडरस्टूड। और लेयरिंग दे विच की आ जाता कि कोई भी प्लांट आ ग्रो कर रहा अपनी जगह पर, वो एक ब्रांच नूं असीं किसी भी कोई तिखी चीज़ नाल उन्होंने न्यूड कर लेना, ठीक है, समझ दो। उन्होंने कट लगा के वो जी अंदरले टिशू उन्होंने रहन देना। सो एक्सपोजर द इनर लिविंग टिशू, रिमूव आउटर पार्ट, बाला पार्ट रिमूव इट, कवर इट विद सॉयल। हुण असीं इस चीज़ नूं बारों बार कवर कर देना सॉयल दे नाल, उन्होंने असीं रैप कर देना विद मॉस फनेरिया, दे ट्रैप द मॉइस्चर फ्रॉम द एटमोसफेयर, सो इट कीप्स द टिशू मॉइस्ट। हुण इन्हें की करना, असीं कोई भी खाद वगैरह मिट्टी विच मिक्स करके उन्होंने सारी नूं कवर कर देना। देखो कवर किया होया, जो असीं कवर करांगे इन्हें की, हुण जे तां इहनूं असीं इदां ही नंगा छड्ड दित्ता हवा दे विच, इन्हें सुੱਕ जाना टाहनी ने। अंडरस्टूड है। बट इनू मिट्टी नूं तां बन्निया ही ताकि इहदी मॉइस्चर इहदे विच रवे, ये मॉइस्चर नूं अब्जॉर्ब करदा रवे, ठीक है। सो रूट अराइज होगी सब तो पहला, सो लास्ट वी कट द ब्रांच एंड डेवलप द एक न्यू प्लांट। अंडरस्टूड। दिस मैथड इज नोन एज गूटी, इनू गूटी भी कहने। नैक्सट आ जाते साढ़े को थर्ड जी आर्टिफिशियल मैथड आ, वो साडा आ जाता ग्राफ्टिंग। ग्राफ्टिंग एक कंबाइनिंग करैक्टर टू डिफरेंट प्लांट्स। तुसीं छोटे होंदे तो पढ़ते आ रहे हैं, दो ब्रांचेज, एक तो ऑलरेडी ग्रो कर रही है जड़ ਉਹਦੀ ਵਿੱਚ ਆ कि ਜ਼ਮੀਨ ਦੇ, ਅਸੀਂ ਉਹਨੂੰ ਵੀ ਕੱਟ ਲੈਣਾ ਸਲੈਂਟਿੰਗ ਪੋਜੀਸ਼ਨ 'ਚੋਂ, ਅਤੇ ਉਹਨੂੰ ਵੀ ਇੱਕ ਸਲੈਂਟਿੰਗ ਤੋਂ ਕਿਸੇ ਹੋਰ ਬ੍ਰਾਂਚ ਨੂੰ ਕੱਟ ਕੇ ਉਹਨੂੰ ਉੱਪਰ ਟਾਈ ਅਪ ਕਰ ਦੇਣਾ। ਦੈਨ ਇੱਕ ਨਿਊ, ਉਹਨੂੰ ਉੱਪਰਲੀ ਪਾਰਟ ਨੂੰ ਕਹਿੰਦੇ ਆ ਸਾਈਕੌਨ ਅਤੇ ਨੀਚੇ ਨੂੰ ਵੀ ਕਹਿੰਦੇ ਆ ਸਟਾਕ। ਬਹੁਤ ਡਾਇਮੀਟਰ ਇਜ਼ ਡਿਫਰੈਂਟ ਦੈਨ ਵੀ ਕੈਨ ਡੂ ਵੈਜ ਗ੍ਰਾਫਟਿੰਗ। अगर उन्होंने डायमीटर 'ਚ कोई फर्क आ, मीनस एक बहुत ज़्यादा मोटी एक छोटी आ, तो दैन असीं उन्होंने वैज कटिंग बी शेप कटिंग कर सकते हैं, उन्होंने भी कहने आ वैज ग्राफ्टिंग। अंडरस्टूड। नैक्सट साडा आंदा बच्चे टिशू कल्चर। टिशू कल्चर एक हॉर्स मैथड होंदा जिन्हों असीं ये सैल्स जिहड़े बहुत डिवाइड करते हैं। ये लास्ट मैथड सीगा आर्टिफिशियल्स का। नैक्सट सैक्सुअल रिप्रोडक्शन। हुण देखो सैक्सुअल रिप्रोडक्शन दे विच साढ़े ऑर्गेनिजम्स आ जाते असीं, जिहदे विच की डिवीजन वगैरह होंदी है, एक न्यू ऑर्गेनिजम्स प्रोड्यूस होंदे हैं। हुण सैक्सुअल रिप्रोडक्शन इन ऑर्गेनिजम दे विच एक हो गया मेल पार्ट, एक हो गया फीमेल पार्ट, जिहड़ा मैं तुहानूं डिफरेंस दे विच दस्सिया सी। सो ਉਹਦੇ ਵਿੱਚ गैमेट्स प्रोड्यूस होंदे, स्पर्म्स प्रोड्यूस होंदे आ। ਇਹਦੇ ਵਿੱਚ फीमेल ਦੇ ਵਿੱਚ ਐਗ ਹੁੰਦਾ प्रोड्यूस। ਜਦੋਂ ਦੋਨੇ ਫਟ आपस 'ਚ फ्यूजन ਹੁੰਦੀ ਆ, ਇੱਕ ਕੀ ਬਣਾਉਂਦੇ ਆ, ਜ਼ਾਈਗੋਟ ਬਣਾਉਂਦੇ ਆ। ਹੁਣ ਮੈਂ ਕਿਹਾ ਸੀ ਜਦੋਂ ਤੱਕ ਗੈਮੇਟਸ ਬਣਦੇ ਆ, ਠੀਕ ਹੈ, ਗੈਮੇਟਸ ਦੇ ਵਿੱਚ ਕਿਹੜੀ ਡਿਵੀਜ਼ਨ ਹੁੰਦੀ ਆ, ਲਾਸਟ ਪਿੱਛੇ ਤੁਹਾਨੂੰ ਦੱਸਿਆ ਸੀਗਾ। ਗੈਮੇਟਸ ਦੇ ਵਿੱਚ ਕਿਹੜੀ ਡਿਵੀਜ਼ਨ ਹੁੰਦੀ ਹੈ ਬੱਚੇ, ਗੈਮੇਟ ਦੇ ਵਿੱਚ ਮਿਓਸਿਸ ਹੁੰਦੀ ਹੈ।
ਜਦੋਂ ਗੈਮਿਟਸ ਦੀ ਫਾਰਮੇਸ਼ਨ ਹੋਣੀ ਹੈ, ਉਹਨਾਂ ਵਿੱਚ ਮਿਓਸਿਸ ਹੋਣੀ ਹੈ, ਅਤੇ ਜ਼ਾਈਗੋਟ ਜਦੋਂ ਫਾਰਮਡ ਹੋ ਜਾਂਦਾ ਉਸ ਤੋਂ ਬਾਅਦ ਕਿਹੜੀ ਹੋਣੀ ਆ, ਜ਼ਾਈਗੋਟ ਕਿਹਦੇ ਨਾਲ ਡਿਵਾਈਡ ਕਰਦਾ, ਮਾਈਟੋਸਿਸ ਨਾਲ। ਇਹ ਬਹੁਤ ਇੰਪੋਰਟੈਂਟ ਹੈ, 1 ਮਾਰਕਸ ਦਾ ਕੁਐਸਚਨ ਤੁਹਾਨੂੰ ਕੁਛ ਆ ਸਕਦਾ ਹੈ। ਸੋ ਇਹਨੂੰ ਪ੍ਰੀ ਫਰਟੀਲਾਈਜੇਸ਼ਨ ਚੇਂਜਿਸ ਕਹਿੰਦੇ ਆ, ਜਿਹੜੀ ਚੇਂਜਿਸ ਹੋਣੀਆਂ, ਔਰ ਜਦੋਂ ਜ਼ਾਈਗੋਟ ਬਣ ਕੇ ਮਾਈਟੋਟਿਕ ਡਿਵੀਜ਼ਨ ਐਂਬਰੋ ਬਣਦਾ ਆ, ਇਹਨੂੰ ਪੋਸਟ ਫਰਟੀਲਾਈਜੇਸ਼ਨ ਚੇਂਜਿਸ, ਇਹਨੂੰ ਐਂਬਰੋਜੈਨੇਸਿਸ ਵੀ ਕਹਿੰਦੇ ਆ, ਠੀਕ ਹੈ। ਔਰ ਵੈਸੇ ਜਿਹੜਾ ਇੱਕ ਪਾਥ ਚੱਲਦਾ ਹੈ, ਜ਼ਾਈਗੋਟ ਤੋਂ ਮਾਰੂਲਾ ਬਣਦਾ ਹੈ, ਮਾਰੂਲਾ ਤੋਂ ਬਲਾਸਟੂਲਾ, ਬਲਾਸਟੂਲਾ ਗੈਸਟਰੂਲਾ, ਇਹ 3 ਜਰਮਸ ਲੇਅਰਸ ਹੁੰਦੇ, ਆਰਗਨ ਫਾਰਮੇਸ਼ਨ, ਦੈਨ ਇੱਕ ਐਂਬਰੋ ਦੀ ਫਾਰਮੇਸ਼ਨ ਹੁੰਦੀ ਹੈ। ਇੰਨਾ ਲੰਬਾ ਚੌੜਾ ਪ੍ਰੋਸੈਸ ਆ। ਸੋ ਸੈਕਸੁਅਲਿਟੀ ਇਨ ਆਰਗੈਨਿਜ਼ਮਸ ਦੇ ਵਿੱਚ, ਪਲਾਂਟਸ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਸੈਕਸੁਅਲੀ ਰਿਪਰੋਡਕਟਿਵ ਸਟਰਕਚਰ ਫਲਾਵਰ ਹੁੰਦਾ ਹੈ, ਇੱਕ ਫਲਾਵਰ ਕੋਲ ਦੋਨੇ ਮੇਲ ਐਂਡ ਫੀਮੇਲ ਹੁੰਦੇ, ਉਹਨੂੰ ਬਾਈਸੈਕਸੁਅਲ ਕਹਿੰਦੇ ਆ। ਹਬਿਸਕਸ ਤੇ ਚਾਈਨਾ, ਇਹਦੀ ਐਗਜ਼ਾਮਪਲ ਲੈ ਸਕਦੇ ਹੋ। 1 ਫਲਾਵਰ ਹੈਜ਼ ਓਨਲੀ ਮੇਲ, ਜੇਕਰ ਇੱਕ ਫਲਾਵਰ ਕੋਲ ਇਕੱਲਾ ਮੇਲ ਰਿਪਰੋਡਕਟਿਵ ਪਾਰਟ ਆ, ਉਹਨੂੰ ਯੂਨੀਸੈਕਸੁਅਲ ਕਹਿੰਦੇ ਆ, ਜਾਂ ਉਹਨੂੰ ਕਹਿੰਦੇ ਆ, ਬੋਲਦੇ ਹਾਂ ਸਟੈਮੀਨੇਟ, ਸਟੇਮਨਸ ਜਿਹਨੂੰ ਬੋਲਦੇ ਹਾਂ ਅਸੀਂ। ਜੇ ਉਹਦੇ ਕੋਲ ਫੀਮੇਲ ਰਿਪਰੋਡਕਟਿਵ ਪਾਰਟ ਆ ਤਾਂ ਉਹਨੂੰ ਕਹਿੰਦੇ ਯੂਨੀਸੈਕਸੁਅਲ, ਮੀਨ ਪਿਸਟੀਲੇਟ, ਜਿਹਨੂੰ ਪਿਸਟਿਲ ਵੀ ਕਹਿੰਦੇ ਆ। ਸੋ 1 ਪਲਾਂਟ ਹੈਵਿੰਗ ਬੋਥ ਸੈਕਸ ਆਰਗਨ, ਇੱਕ ਪਲਾਂਟ ਜਿਹਦੇ ਕੋਲ ਦੋਨੇ ਸੈਕਸ ਆਰਗਨਸ ਹੈਗੇ ਆ, ਉਹਨੂੰ ਮੋਨੋਸ਼ੀਅਸ ਕਹਿੰਦੇ ਆ। ਔਰ ਉਹ ਪਲਾਂਟ ਜਿਹਦੇ ਕੋਲ ਜਾਂ ਮੇਲ ਜਾਂ ਫੀਮੇਲ ਸੈਕਸ ਆਰਗਨ ਹੋਣ, ਉਹਨੂੰ ਕੀ ਕਹਿੰਦੇ ਆ, ਡਾਈਸ਼ੀਅਸ, ਜਿੱਦਾਂ ਕਿ ਪਪੀਤਾ, ਪਪਾਇਆ। ਔਰ ਐਨੀਮਲਸ ਦੇ ਵਿੱਚ ਹਰਮਾਫਰੋਡਾਈਟ, ਜਿਹੜੇ ਬਾਈਸੈਕਸੁਅਲ ਹੁੰਦੇ ਆ, ਜਿਸ 'ਚ ਦੋਨੇ ਹੀ ਪ੍ਰੈਜੈਂਟ ਹੁੰਦੇ ਆ, ਮੇਲ ਅਤੇ ਫੀਮੇਲ, ਠੀਕ ਹੈ, ਉਹਨੂੰ ਬਾਈਸੈਕਸੁਅਲ। ਹੁਣ ਇਹਦੇ ਵਿੱਚ ਅਸੀਂ ਲਾਸਟ ਈਅਰ ਪੜ੍ਹਿਆ ਵੀ ਸੀਗਾ, ਸਾਡੇ ਕੋਲ ਐਗਜ਼ਾਮਪਲ ਹੈਗੀ ਅਰਥਵਰਮ ਦੀ, ਇਹਦੇ ਬਾਰੇ ਸਾਰਾ ਸਟਰਕਚਰ ਪੜ੍ਹਿਆ ਸੀਗਾ, ਤੁਸੀਂ ਉਹਨੂੰ ਦੁਬਾਰਾ ਦੇਖ ਸਕਦੇ ਹੋ। ਮੋਨੋਕਾਰਪਿਕ ਦੇ ਵਿੱਚ ਰਿਪਰੋਡਿਊਸ ਓਨਲੀ ਵਨਸ ਇਨ ਦੇਅਰ ਲਾਈਫ ਟਾਈਮ, ਸਿਰਫ ਇੱਕ ਵਾਰੀ ਰਿਪਰੋਡਕਸ਼ਨ ਹੁੰਦੀ ਹੈ ਪੂਰੀ ਲਾਈਫ 'ਚ, ਉਹਨੂੰ ਬੈਂਬੂ ਕਹਿੰਦੇ ਆ। ਸੋ ਗਮੈਟੋਜੈਨੇਸਿਸ ਅਤੇ ਸਪਰਮੈਟੋਜੈਨੇਸਿਸ ਦੇ ਵਿੱਚ ਦੇਖੋ, ਗਮੈਟੋਜੈਨੇਸਿਸ ਕੀ ਹੁੰਦੀ ਹੈ ਐਨੀਮਲਸ ਦੇ ਵਿੱਚ ਜਾਂ ਹਿਊਮਨਸ ਦੇ ਵਿੱਚ, ਸਪਰਮੈਟੋਜੈਨੇਸਿਸ ਅਤੇ ਓਜੈਨੇਸਿਸ, ਸਪਰਮ ਬਣਦੇ ਆ ਅਤੇ ਐਗ ਬਣਦਾ ਹੈ। ਪਲਾਂਟਸ ਦੇ ਵਿੱਚ ਪੋਲਨ ਦੇ ਮਾਈਕਰੋ ਸਪੋਰੋਜੈਨੇਸਿਸ, ਇਨੋਵਿਊਲ ਦੇ ਵਿੱਚ ਮੈਗਾ ਸਪੋਰੋਜੈਨੇਸਿਸ, ਠੀਕ ਹੈ ਜੀ। ਸੋ ਗੈਮੇਟਸ ਟ੍ਰਾਂਸਫਰ ਹੁੰਦੇ ਆ, ਬਰਾਇਓਫਾਈਟ, ਇਹ ਮੋਟਾਈਲ ਹੁੰਦੇ ਆ, ਮੀਨਸ ਈਜ਼ਲੀ ਸਵਿਮ ਕਰਦੇ ਆ, ਠੀਕ ਹੈ। ਔਰ ਫੀਮੇਲਸ ਵਿੱਚ ਨੋਨ ਮੋਟਾਈਲ ਹੁੰਦੇ ਆ। ਹਾਇਰ ਪਲਾਂਟਸ ਦੇ ਵਿੱਚ ਜਿਹੜਾ ਮੇਲ ਗੈਮੇਟ ਕਿਹਦੇ ਰਾਹੀਂ ਟ੍ਰਾਂਸਫਰ ਹੁੰਦਾ, ਤੁਹਾਨੂੰ ਪਤਾ ਹੀ ਹੈ, ਬਾਈ ਪੋਲੀਨੇਸ਼ਨ, ਟ੍ਰਾਂਸਫਰ ਆਫ ਪੋਲਨ ਫਰੋਮ ਐਂਥਰ ਟੂ ਸਟਿਗਮਾ, ਜਿਹਨੂੰ ਅਸੀਂ ਕੀ ਬੋਲਦੇ ਹਾਂ, ਪੋਲੀਨੇਸ਼ਨ ਬੋਲਦੇ ਹਾਂ, ਇੱਕ ਸੈਲਫ ਬੋਲਦੇ ਹਾਂ, ਕ੍ਰਾਸ ਪੋਲੀਨੇਸ਼ਨ, ਇਹ ਸਾਰੀਆਂ ਚੀਜ਼ਾਂ ਪੜ੍ਹੀਆਂ ਹੋਈਆਂ। ਇਨ ਹਾਇਰ ਐਨੀਮਲਸ ਦੇ ਵਿੱਚ ਜਿਹੜਾ ਮੇਲ ਡਿਪੋਜ਼ਿਟ ਦਾ ਗੈਮੇਟ ਇਨਟੂ ਦਾ ਫੀਮੇਲ ਬੋਡੀ, ਇਹ ਤੁਹਾਨੂੰ ਪਤਾ ਹੀ ਹੈ। ਸੋ ਟ੍ਰਾਂਸਫਰ ਕਰਦਾ ਜਿਹੜਾ। ਫਰਟੀਲਾਈਜੇਸ਼ਨ ਕੀ ਹੁੰਦੀ ਹੈ, ਜਿਹਦੇ ਵਿੱਚ ਫਿਊਜ਼ਨ ਹੁੰਦੀ ਹੈ, ਗੈਮੇਟਸ ਦੀ ਫਿਊਜ਼ਨ ਹੁੰਦੀ ਹੈ ਆਊਟਸਾਈਡ ਦਾ ਬੋਡੀ। ਅਗਰ ਡਿਵੀਜ਼ਨ ਜਿਹੜੀ ਆ, ਫਿਊਜ਼ਨ ਜਿਹੜੀ ਬੋਡੀ ਤੋਂ ਬਾਹਰ ਹੋਵੇ, ਉਹਨੂੰ ਕਹਿੰਦੇ ਐਕਸਟਰਨਲ ਫਰਟੀਲਾਈਜੇਸ਼ਨ। ਜੇਕਰ ਬੋਡੀ ਦੇ ਇਨਸਾਈਡ ਹੋਵੇ, ਉਹਨੂੰ ਕਹਿੰਦੇ ਆ ਇੰਟਰਨਲ ਫਰਟੀਲਾਈਜੇਸ਼ਨ। ਐਕਸਟਰਨਲ ਦੀ ਐਗਜ਼ਾਮਪਲ ਤੁਸੀਂ ਲੈ ਲਓ, ਫਰੋਗ ਇਨ ਵਾਟਰ, ਔਰ ਇੰਟਰਨਲ ਦੀ ਹਿਊਮਨ। ਫਰੋਗ ਦੇ ਵਿੱਚ ਕੀ ਹੁੰਦਾ, ਮੀਨਸ ਇੱਕ ਕੋਈ ਵੀ ਉਹ ਲੇਕ ਆ ਜਿੱਥੇ ਡੱਡੂ ਵਗੈਰਾ ਰਹਿੰਦੇ ਆ, ਉਹਨਾਂ ਨੇ ਕੀ ਕਰਨਾ, ਆਪਣੇ ਐਗਸ ਵਗੈਰਾ ਲੇ ਕਰ ਦੇਣੇ, ਮੇਲ ਸਪਰਮ, ਉਹਨੇ ਸਪਰਮ ਆਪਣੇ ਰਿਲੀਜ਼ ਕਰਨਾ, ਦੋਨੇ ਆਪਸ 'ਚ ਫਿਊਜ਼ ਕਰ ਜਾਂਦੇ, ਠੀਕ ਹੈ। ਸੋ ਇਨ ਹਾਇਰ ਪਲਾਂਟਸ ਇੰਟਰਨਲ ਫਰਟੀਲਾਈਜੇਸ਼ਨ ਹੁੰਦੀ ਹੈ। ਐਂਬਰੋਜੈਨੇਸਿਸ ਦੇ ਵਿੱਚ ਇਨ ਫਰਟੀਲਾਈਜੇਸ਼ਨ ਟੇਬਲ ਆਊਟਸਾਈਡ ਦਾ ਬੋਡੀ ਦਾ ਜ਼ਾਈਗੋਟ ਸਰਾਊਂਡ ਦਾ ਐਗ ਸੈਲ, ਆਰਗੈਨਿਜ਼ਮ ਪ੍ਰੋਡਿਊਸ ਐਗਸ, ਜਿਹੜੇ ਆਰਗੈਨਿਜ਼ਮ ਐਗ ਪ੍ਰੋਡਿਊਸ ਕਰਦੇ ਆ ਉਹਨੂੰ ਓਵੀਪੈਰਸ ਕਹਿੰਦੇ ਆ, ਜਿਹੜੇ ਬੱਚਿਆਂ ਨੂੰ ਜਨਮ ਦਿੰਦੇ ਆ ਉਹਨਾਂ ਨੂੰ ਕੀ ਕਹਿੰਦੇ ਆ, ਵੀਵੀਪੈਰਸ ਐਨੀਮਲਸ, ਠੀਕ ਹੈ। ਅੱਗੇ ਕਲਾਈਡੋ ਐਗਸ, ਐਨਫ ਯੋਕ ਕੰਟੈਂਟ, ਇਹਨਾਂ ਵਿੱਚ ਯੋਕ, ਐਗ ਦੇ ਵਿੱਚ ਜਿਹੜਾ ਯੋਕ ਹੁੰਦਾ ਨਾ, ਮਿਡਲ ਪਾਰਟ, ਲਿਕੁਇਡ ਇੱਕ ਪਾਰਟ ਹੁੰਦਾ ਪ੍ਰੈਜੈਂਟ ਐਗ 'ਚ, ਉਹ ਜ਼ਿਆਦਾ ਪ੍ਰੈਜੈਂਟ ਹੁੰਦਾ ਐਨਫ। ਸੋ ਟੂ ਗਿਵ ਨਰਿਸ਼ਮੈਂਟ ਐਂਡ ਟੂ ਸਪੋਰਟ ਕੰਪਲੀਟ ਐਮਬ੍ਰੋਨਿਕ ਡਿਵੈਲਪਮੈਂਟ, ਜਿਹੜਾ ਕਿ ਉਹ ਜਿਹੜਾ ਲਿਕੁਇਡ ਪਾਰਟ ਹੁੰਦਾ, ਉਹ ਐਂਬਰੋ ਨੂੰ ਇੱਕ ਨਰਿਸ਼ਮੈਂਟ ਪ੍ਰੋਵਾਈਡ ਕਰਨ ਵਿੱਚ ਹੈਲਪ ਕਰਦਾ ਹੈ। ਸੋ ਇਹਦੇ ਵਿੱਚ ਹੁੰਦਾ ਬਰਡਸ ਅਤੇ ਰਿਪਟਾਈਲਸ ਦੇ ਵਿੱਚ। ਇਨ ਪਲਾਂਟਸ ਦੇ ਵਿੱਚ ਐਂਬਰੋ ਫਾਊਂਡ ਇਨ ਦਾ ਸੀਡ, ਠੀਕ ਹੈ, ਇਨ ਫਰੂਟਸ। ਸੋ ਦਿਸ ਇਜ਼ ਕੰਪਲੀਟ ਯੂਅਰ ਫਸਟ ਚੈਪਟਰ। ਇਹ ਸਾਰੀਆਂ ਬੇਸਿਕ ਟਰਮਸ ਆ ਬੱਚੇ, ਮੈਂ ਚਾਹੁੰਦਾ ਤੁਸੀਂ ਸਾਰੇ ਜਣੇ ਨੋਟ ਕਰੋ ਇਹਨਾਂ ਨੂੰ, ਠੀਕ ਹੈ। ਇਹ ਤੁਸੀਂ ਦੇਖ ਸਕਦੇ ਹੋ, ਕੋਈ ਵੀ ਚੀਜ਼ ਤੁਹਾਡੀ ਛੁੱਟਣੀ ਨਹੀਂ ਚਾਹੀਦੀ, ਸਾਰੇ ਇੰਪੋਰਟੈਂਟ ਪੁਆਇੰਟਸ ਆ ਸਾਰੇ। ਜਿੱਦਾਂ ਇਕੱਲਾ ਇਕੱਲਾ ਦੱਸਿਆ, ਆਊਟਸਾਈਡ ਦਾ ਬੋਡੀ ਨੂੰ ਕੀ ਬੋਲਦੇ, ਇਨਸਾਈਡ ਦਾ ਬੋਡੀ ਨੂੰ ਕੀ ਬੋਲਦੇ, ਉਹਦੀ ਐਗਜ਼ਾਮਪਲ ਪਿੱਛੇ ਹਰੇਕ ਚੀਜ਼ ਇੰਪੋਰਟੈਂਟ ਹੈ ਇਹਦੇ ਵਿੱਚ।
ਈਚ ਐਂਡ ਐਵਰੀ ਪੁਆਇੰਟ ਨੂੰ ਨੋਟ ਡਾਊਨ ਕਰੋ, ਨੋਟਸ ਬਣਾਓ, ਕਿਉਂਕਿ ਇਹ ਜਿਹੜੀਆਂ ਚੀਜ਼ਾਂ ਤੁਹਾਡੀਆਂ ਦੇਖੋ ਇਹ ਚੈਪਟਰ ਥਿਊਰੀ ਵਿੱਚ ਕੰਮ ਨਹੀਂ ਹੋਣਾ, ਬਟ ਸਾਡੇ ਜਿਹੜੇ 5 ਮਾਰਕਸ ਦੇ ਕੁਐਸਚਨ ਆਉਣੇ ਉਹਨਾਂ ਵਿੱਚ ਪੱਕਾ ਕੰਮ ਆਊਗਾ। ਠੀਕ ਹੈ, ਸੋ ਬੇਸਿਕ ਗੱਲਾਂ ਜਿਹਦੇ ਵਿੱਚ ਅਸੀਂ ਅੱਗੇ ਜਾ ਰਹੇ ਸਾਰੀਆਂ ਚੀਜ਼ਾਂ ਪੜ੍ਹਨੀਆਂ ਆ। ਫਸਟ ਯੂਨਿਟ ਸਾਡਾ ਇਸ 'ਤੇ ਕੰਪਾਈਲ ਕਰਦਾ ਹੈ ਸਾਰਾ ਸੈਕਸੁਅਲ ਪ੍ਰੋਡਕਸ਼ਨ ਪਲਾਂਟਸ ਦੇ ਵਿੱਚ ਪ੍ਰੋਡਕਸ਼ਨ ਹੁੰਦੀ ਆ। ਅੰਡਰਸਟੂਡ। ਸੋ ਥੈਂਕ ਯੂ, ਔਰ ਪਲੀਜ਼ ਇਹ ਸਾਰੀਆਂ ਵੀਡੀਓਜ਼ ਨੂੰ ਜ਼ਰੂਰ ਚੈੱਕ ਕਰੋ। ਥੈਂਕ ਯੂ।